ਬਸ ਪਹਿਲਾਂ ਤਾਂ ਸਟੈਂਡਰਡ ਆ ਕਿੰਨਾ ਮਾਡਲ ਹੈ? ਇਹ 475 HP ਵਾਲਾ 11 ਮਾਡਲ 475। ਹਾਂ ਪਰ ਮੈਂ ਇੱਕ ਗੱਲ ਹੋਰ ਆ, ਦੇਖੋ ਇਹ ਨੀਲੇ ਤੇ ਹਰੇ ਰੰਗ 'ਚ ਤਾਂ ਲੋਕਾਂ ਨੇ ਵੇਖੇ ਹੋਣਗੇ, ਆ ਪਹਿਲੀ ਵਾਰ ਵੇਖਿਆ। 4x4 ਵੀ ਆ ਇਹ 2011 ਮਾਡਲ ਆ, ਪੰਜਾਬ ਨੰਬਰ ਹੈ। ਹਾਂ। ਪਹਿਲੀ ਪਾਰਟੀ ਦਾ 2200 ਘੰਟਾ ਚੱਲਿਆ ਹੈ। 2200 ਘੰਟਾ ਚੱਲਿਆ ਹੋਇਆ। ਅਗਲੇ ਟਾਇਰ ਨਾਲ ਦੇ ਨੇ ਮੂਹਰੇ ਆਹ ਟਾਇਰ ਨਾਲ ਦੇ ਨੇ, ਮੂਹਰਲੇ ਟਾਇਰ ਨਵੇਂ ਨੇ। ਹਾਂ ਓਕੇ, ਤੇ ਇਹਦੀ ਡਿਮਾਂਡ ਮੂਡ ਦੱਸੇਗਾ ਜਾਂ ਮਾੜੀ ਆਪਾਂ ਮੋਟੀ ਰਿੰਬਾਂ ਚ 19 ਅਟੈਚਿੰਗ ਕਰੀ ਹੋਈ ਆ, ਬਾਕੀ ਓਰੀਜਨਲ ਆਪਣੀ ਜ਼ਿੰਮੇਵਾਰੀ ਹੈ। ਅੱਛਾ, ਬਾਕੀ ਸਾਰਾ ਓਰੀਜਨਲ ਚੱਲ ਚਲਾਵੇ ਤਾਂ ਪੂਰਾ ਘੰਟਾ। ਹਾਂ ਯਾਰ ਚੱਲ ਚਲਾਵੇ ਦਾ ਸਾਰੇ ਟਰੈਕਟਰਾਂ 'ਚ ਕੋਈ ਕਮੀ ਨਹੀਂ ਬੈਟਰੀ ਤੋਂ ਲਾ। ਓਕੇ, ਤੇ ਜਿਹੜਾ ਉਹ ਖੜਾ S55